ਕੀ ਬਾਤ ਲੱਗੇ ਫੈਸਲਾ ਹੋਗਾ ਫੈਸਲਾ ਹੋਗਾ ਦੇਖੋ ਫੈਸਲਾ ਤਾਂ ਹੋਗਾ ਲੇਕਿਨ ਜੋ ਆਪਣੇ ਨੇਤਾ ਜਾ ਰਹੇ ਦੇਖੋ ਇੰਤਲਕ ਤੋਂ ਮੰਮ ਵੀ ਨਹੀਂ ਜਾ ਸਕਦੇ ਇਹ ਜੋ ਅਪੀਲ ਕਰੇਗੇ ਮੈਂ ਉਸਨੇ ਫੋਲੋ ਕਰਾਂਗਾ ਜਾਂ ਤਾਂ ਆਈਜੀ ਕਾ ਘੇਰਾ ਬੋਲ ਦੇਗੇ ਜਾਂ ਬੜਾ ਐਸਡੀਐਮ ਕਾ ਘਰਾਂ ਘੇਰਾ ਬੋਲ ਦੇ ਮੈਂ ਉਸ ਚੀਜ਼ ਖਾਤਰ ਬਿਲਕੁਲ ਤਿਆਰ ਹਾਂ ਲੇਕਿਨ ਮੈਂ ਮੇਰੀ ਜਨਸੰਖਿਆ ਤਾਂ ਅਪੀਲ ਕਰੂੰ ਵੀ ਜ਼ਿਆਦਾ ਤੋਂ ਜ਼ਿਆਦਾ 80 ਪਹੁੰਚੋ ਕੁਛ ਵੀ ਹੋ ਸਕਾ ਹੈ ਕਿਉਂਕਿ ਸ਼ਾਮ ਕਾ ਟਾਈਮ ਹੋ ਸਕਦਾ ਸ਼ਾਇਦ ਲਾਠੀ ਚਾਰਜ ਵੀ ਹੋ ਸਕਾ ਭਾਈ ਫਿਰ ਕਹੋਗੇ ਭਾਈ ਉਸਕਾ ਲੈ ਕੇ ਉਸਕਾ ਲੈ ਕੇ ਜਿੰਨੀ ਵੀ ਜਨਸੰਖਿਆ ਆ ਜਾਓ ਵੀ ਆ ਜਾਓ ਫਿਰ ਇਕੱਠੇ ਹੋਗੇ ਤੀਸਰਾ ਦਿਨ ਮੇਰੀ ਅਪੀਲ ਹੈ ਵੀ ਜਲਦੀ ਜਲਦੀ ਜਾਰੀ ਬਾਰੀ ਸੰਖਾ ਮੈਂ ਯਹਾਂ ਪਰ ਪਹੁੰਚੋ ਭਾਈ 2 ਘੰਟੇ ਟਾਈਮ ਲਿਆ 2.5 ਘੰਟੇ ਟਾਈਮ ਲਿਆ ਆਧ ਘੰਟਾ ਕੁੱਟ ਦੋ ਆਧ ਘੰਟਾ ਵੀ ਹੋਗਾ ਕਿਉਂਕਿ ਟਕੈਸ ਜੀ ਨੇ ਉਸ ਅੱਗੇ ਮਿਲ ਕੇ ਆਣਾ ਸਾਰੀ ਕੁਛ ਭਾਈ ਮਾਰਾ ਤੋਂ ਹੱਥ ਮਨੀ ਮਮ ਤੋਂ ਮਾਰਾ ਹੱਥ ਮਨ ਤੋਂ ਸਾਰ ਪਰ ਕੁਦੇ ਕੀ ਕਰਦਾ ਮੇਰਾ ਸੱਚੀ ਬਾਤ ਯਾਰ ਤੋ ਨਕੋ ਦੇ ਜੀਂਦ ਵਾਲੇ ਹਾਲੀ ਹੈ ਵੋ ਤੋਲਾ ਯਾਰ ਪਰ ਫਿਰ ਮਮ ਨੇ ਤੋ ਕਰਤੀ ਆਧਾਰ ਪਰ ਕਰਨ ਖਤਰ ਵੀ ਅਮਜ ਮਾ ਤਿਆਰ ਹੈ ਲੇਕਿਨ ਇਹ ਬੁਨ ਤੋਂ ਉੱਪਰ ਤੋਂ ਮਮ ਜਾ ਨਹੀਂ ਸਕਦੇ ਅਗਰ ਵੇ ਮਮ ਨੇ ਇੱਕ ਵਾਰ ਕਮਾਨ ਦੇ ਤੋ ਮਮ ਤੋਂ ਕਦੇ ਅਗਰ ਲੱਠ ਪਰ ਸਾਇਆ ਕਰ ਨਹੀਂ ਫੇੜਾ ਕਰ ਦਿਆ ਮਮ ਨਾ ਕੀ ਦੇ ਬਾਤ ਲੱਗ ਗਈ ਵੀ ਕਿਸਾਨ ਨੇਤਾ ਇੱਕ ਨਹੀਂ ਨੂੰ ਬਜਾ ਰਹੇ ਆ ਮਿਲਣ ਵੀ ਜਾ ਰਹੇ ਆ ਪ੍ਰਸ਼ਾਸਨ ਕੇ ਲਈ ਮੀਟਿੰਗ ਵੀ ਚੱਲ ਰਹੀ ਹੈ ਦੇਖੋ ਪ੍ਰਸ਼ਾਸਨ ਕੁਝ ਤੋਂ ਅੱਛਾ ਕਰ ਕੇ ਆ ਗਏ ਵੀ ਇੱਕ ਅਸ ਸਵੇਰੇ ਕੇ ਮਮੀਆਂ ਪੇ ਬੈਠੇ 3 ਦਿਨ ਹਮਨ ਨਰਨੋਂ ਦੇ ਬੈਠਦੇ ਹੋ ਗਏ ਕੁਝ ਅੱਛਾ ਕਰ ਕੇ ਲਿਆਓ ਜਾਂ ਵੀ ਕੁਝ ਇਸਾ ਕਰ ਕੇ ਲਿਆਓ ਵੀ ਅੱਜ ਜੀ ਕਾ ਘਰਾ ਵੀ ਆ ਉਹ ਤਾਂ ਐਸਪੀ ਬੋਲੇ ਤੇ ਕਿਵੇਂ ਕਿਵੇਂ ਤਾਂ ਉਸਕਾ ਘਰਾ ਉਸਕਾ ਘਰ ਕਾ ਬਰਨਾ ਕੇ ਬੈਠਾਂਗੇ ਜੋ ਐਸਐਸਪੀ ਸਾਹਿਬ ਆਇਆ ਉਸਨੇ ਬੋਲਿਆ ਹੈ ਮਿਰਗੀ ਕੇ ਦੋਰੇ ਆਵਤ ਦੇਖੋ ਮਿਰਗੀ ਕੇ ਦੋਰੇ ਉਸ ਦਿਨ ਉਸਨੇ ਪੁੱਛਾਂਗੇ ਦੇਖੋ ਇਹ ਤਾਂ ਉਸਦਾ ਕੁਝ ਸਵਾਲ ਪੁੱਛ ਨਹੀਂ ਸਕਦੇ ਉਸਨੇ ਮਾਰੇ ਕਿਸਾਨਾਂ ਖਾਤਰ ਇਤਨਾ ਗਲਤ ਉਹ ਕਰਿਆ ਹੈ ਜਿੱਦਨ ਉਸਕਾ ਬੇਟਾ ਔਰ ਉਸਕਾ ਪਤੀ ਕਾ ਕਿਵੇਂ ਹੋ ਗਿਆ ਨਹੀਂ ਐਕਸੀਡੈਂਟ ਮੇਂ ਵੀ ਮੌਤ ਹੋ ਗਈ ਤਾਂ ਕਰਨੀ ਪੁਲਿਸ ਵਾਲਿਆ ਕਾ ਤਾਂ ਉਹ ਆਦਮੀ ਨੂੰ ਜ਼ਾਖਰ ਹੈ ਔਰ ਨੂੰ ਜਾਊਗੀ ਕੀ ਕਰਨਾ ਜ਼ੁਕਰ ਮਹਾਰਾਜ ਕਿਸਾਨ ਭਾਈ 11 ਮਹੀਨਿਆਂ ਤੱਕ ਜਿਸਕਾ ਪਰਿਵਾਰ ਮੈਂ ਪਾਲਣ ਵਾਲਾ ਕੋਈ ਵੀ ਕੋਈ ਨਹੀਂ ਉਹ ਕੱਲਾ ਥਾ ਅੱਜ ਉਸਕੀ ਉਹ ਉਸ ਤਸਿਆ ਪੇ ਬੈਠਾ ਜਾ ਸਾਹਿਬ ਭਗਵਾਨ ਕਾ ਦਰ ਪਤਾ ਕਰਾ ਮੁਸ਼ਕਿਲ ਹੈ ਮਮ ਤੋ ਕੋ ਜਲਦੀ ਠੀਕ ਹੋ ਕਾਜ ਲੇਕਿਨ ਉਸਨੇ ਜਬ ਪੁੱਛਾਂਗੇ ਜਬ ਉਸਕੋ ਲੈ ਕਿਵੇਂ ਅੱਛਾ ਹੋ ਜਾਗਾ ਜਬ ਉਸਨੇ ਨੂੰ ਪੁੱਛਾਂਗੇ ਤੇਰੇ ਇਲਾਜ ਕੀ ਬਣੀ ਕੁਲਦੀਪ ਕਾ ਦੂਸਰਾ ਆਪਰੇਸ਼ਨ ਅੱਜ ਫਿਰ ਹੋਇਆ ਹੋਇਆ ਤੋ ਲੇਕਿਨ ਮਮ ਨੂੰ ਚਾਹ ਵੀ ਜਲਦੀ ਜਲਦੀ ਮਾਰਾ ਭਾਈ ਠੀਕ ਹੋ ਜਾ ਬਸ ਮਾਰੇ ਤੋ ਯਾਏ ਸੁਕਾ ਹੋਣਾ ਕਿਉਂਕਿ ਉਸ ਭਾਈ ਨੇ ਦਿਨ ਰਾਤ ਮਿਹਨਤ ਕਰਕੇ ਕਿਸਾਨੀ ਅੰਦੋਲਨ ਮੈਂ ਇੱਕ ਇਸੀ ਮਿਸਾਲ ਹੈ ਜੋ ਕਦੇ ਸਾਥ ਉਹ ਵੀ ਨਹੀਂ ਸਕਦੀ ਮਮ ਵੀ ਉਸਕਾ ਕਦੇ ਆਸਾਨ ਖਤਮ ਨਹੀਂ ਕਰ ਕਿਉਂਕਿ ਇਹ ਆਪਣੀ ਜ਼ਮੀਨ ਔਰ ਜ਼ਮੀਨ ਕੀ ਲੜਾਈ ਜੋ ਅੱਜ ਘਰਾਂ ਮੈਂ ਬੈਠੇ ਨਹੀਂ ਜੋ ਭਾਈ ਸੁਣਨ ਲੱਗ ਰਹੇ ਕਿਉਂਕਿ ਯੂਆ ਭਾਈ ਅੱਜ ਵੀ ਬੈਠੇ ਘਰਾਂ ਮੈਨੂੰ ਕਹੂੰ ਭਾਈ ਤਾਰਾ ਜ਼ਮੀਰ ਮਰ ਰਿਹਾ ਕਈ ਤੋਂ ਲਿਖੜਿਆ ਜੋ ਆਪਣੇ ਭਾਈ ਅੱਜ 20-20 25-25 ਸਾਲ ਕੇ ਭਾਈ ਆਪਣੇ ਮਰਨ ਲੱਗ ਰਹੇ ਭਾਈ ਤਾਰਾ ਜ਼ਮੀਰ ਜਿੰਦਾ ਤੋਂ ਐ ਜੋ ਔਰ ਜਿੰਦਾ ਜ਼ਮੀਰ ਮਰ ਰਿਹਾ ਤੋਂ ਘਰਾਂ ਬੈਠੇ ਰਹੋ ਸੱਚੀ ਬਾਤ ਤੋਂ ਯਾਰ ਨਰਨੂਮ ਤਾਂ ਚੱਲੇ ਤੇ ਆਸੀ ਮੈਨੂੰ ਕੋਈ ਦੇ ਵੱਡਾ ਫੈਸਲਾ ਕਰਾਂਗੇ ਆਸੀ ਮੈਂ ਤੋੜ ਹੋ ਲੇਗਾ ਆਰ ਪਰ ਕੀ ਹੋ ਲੇਗੀ ਕਿ ਸਰਕਾਰ ਮੰਨ ਜੇਗੀ ਕੁੱਕਰ ਕੇ ਬਾਤ ਲੱਗ ਗਈ ਥੀ ਅੱਜ ਯਾੜਾ ਆਸੀ ਵੀ ਆਲੀ ਫਿਰ ਹੋਵੇਗਾ ਵੀ ਇੱਕਦਮ ਤੋਂ ਕੁਝ ਹੁੰਦਾ ਨਹੀਂ ਵੀ ਕਣ ਲੱਗ ਰਿਹਾ ਵੀ ਕੁਝ ਹੋਵੇਗਾ ਵੱਡਾ ਹੋਵੇਗਾ ਇਸ ਚੀਜ਼ ਖਾਤਰ ਮਮ ਦੇਖੋ ਬੈਠੇ ਮਮ ਔਰ ਤਿਆਰ ਵੀ ਹੈ ਇਸ ਚੀਜ਼ ਖਾਤਰ ਮਮ ਕਹ ਬਈ ਤਲਵਾ ਅੱਜ ਜੀ ਕਾ ਘੇਰਾ ਬੋਲਦੇ ਹੋ ਔਰ ਯਾਸ ਵੀ ਕਾ ਮਕਾਨ ਕਾ ਘੇਰਾ ਬੋਲਦੇ ਹਮ ਉਸ ਚੀਜ਼ ਖਾਤਰ ਬਿਲਕੁਲ ਤਿਆਰ ਫਿਰ ਅੱਜ ਕੋਈ ਫੈਸਲਾ ਹੋਵੇਗਾ ਹੋਵੇਗਾ ਫੈਸਲਾ ਮਾਣ ਵਾਲੇ 10-15 ਮਿੰਟ ਤੱਕ ਪਹੁੰਚ ਲੇਗੇ ਆਪਣੇ ਆਗੂ ਨੇ ਤੋ ਇੱਕ ਹੋਰ ਬਿਆਨ ਆਇਆ ਹੈ ਅਰਵਿੰਦ ਸ਼ਰਮਾ ਜੋ ਸੰਸਦ ਹੈ ਰੋਹਤਕ ਦਾ ਉਸਨੇ ਕਿਹਾ ਹੈ ਕਿਸਾਨਾਂ ਦਾ ਇਸ਼ਾਰਾ ਕਰਿਆ ਹੈ ਜੋ ਵੀ ਕਰਿਆ ਇਸ਼ਾਰਾ ਕਰਿਆ ਨੂੰ ਕਿਹਾ ਹੈ ਜੇ ਕਿਸੇ ਨਾਲ ਮਨੀਸ਼ ਗਰੋਹ ਦਾ ਨਹੀਂ ਹੈ ਕਰੀ ਤਾਂ ਮਨੀਸ਼ ਗਰੋਹ ਤੇ ਗੋਬਰ ਹੈ ਉਸਕਾ ਕੀ ਨਾਮ ਲੇਵਾ ਤੂੰ ਕੁਛ ਹੁੰਦਾ ਹੀ ਨਹੀਂ ਉਹ ਤਾਂ ਹਮ ਤਾਂ ਬੜੇ ਨੇਤਾ ਗੱਲਾਂ ਬਾਤ ਕਰਾ ਹਮ ਤਾਂ ਮਿਸਰ ਮੋਦੀ ਗੱਲ ਲੜਨਾ ਉਸ ਲੰਡਰ ਅਗਲਾ ਕੀ ਬਾਤ ਕਰਨੀ ਹਮ ਕੋ ਨਹੀਂ ਕਰਿਆ ਕਰੇ ਸਕਦੇ ਅੱਛਾ ਮੁੰਡੇ ਠੀਕ ਕੀ ਬਾਤ ਲੱਗ ਗਿਆ ਜੀ ਵੀ ਹੜ ਫੈਸਲਾ ਹੋ ਗਿਆ ਕਿ ਨਹੀਂ